ਜਦੋਂ ਦੇ ਆ ਬੁਝਾਇਆ ਸਦੇ ਹੀ ਵਾਹਿਗੁਰੂ ਪੌੜੀ ਤੁਰ ਕਰਮ ਜਿਨ੍ਹਾਂ ਕੋ ਤੁਦ ਪਾਇਆ ਤਾ ਤਿੰਨੀ ਖਸਮ ਤੇ ਆਇਆ ਇਹਨਾਂ ਜਨਤਾ ਕੇ ਬਸ ਕਿਛ ਨਾਹੀ ਤੁਦ ਵੇਖੀ ਜਗਤ ਪਾਇਆ ਇੱਕ ਨਾਂ ਨੂੰ ਤੂੰ ਮੇਲਾ ਕਾਬੋ ਤੁਦ ਖਵਾਇਆ ਗੁਰ ਕਿਰਪਾ ਤੇ ਜਾਣਿਆ ਜਿੱਥ ਤੁਦ ਆਪ ਵਜਾਇਆ ਸਹਿਜ ਹੀ ਸੱਚ ਸਮਾਇਆ ਸਹਿਜ ਹੀ ਸੱਚ ਸਮਾਇਆ ਜੋ ਪਾਵੇ ਤੂੰ ਰੱਖ ਲੈ ਹਮ ਸ਼ਰਨ ਪ੍ਰਭ ਆਏ ਰਾਮ ਰਾਜੇ ਹਮ ਫੂਲ ਵਿਗਾੜੇ ਦਿਨ ਸਦਾ ਹਰ ਲਾਜ ਰਖਾਏ ਹਮ ਬਾਰਕ ਤੂੰ ਗੁਰ ਪਿਤਾ ਏ ਮਤ ਸਮਝਾ ਜਨ ਨਾਨਕ ਦਾਸ ਪਾਂਡਿਆ ਹਰ ਪੈਜ ਰਖਾਰੇ ਸਲੋਕ ਮਹਿਲਾ ਪਹਿਲਾ ਦੁਖਦਾਰੂ ਸੂਰੋ ਪਿਆ ਜਾ ਸੁਖਦਾ ਨਾ ਹੋਈ ਤੂੰ ਕਰਤਾ ਕਰਨਾ ਪੈਣਾ ਹੈ ਜਾਓ ਬਲਿਹਾਰੀ ਕੁਦਰਤ ਵਸਿਆ ਤੇਰਾ ਆਉਂਦਾ ਜਾਏ ਲਗਿਆਰਾ ਜਾਤ ਮੈਂ ਜੋ ਜੋਤ ਮੈਂ ਜਾਤਾ ਗਲਗਲਾ ਭਰਪੂਰ ਰਿਹਾ ਤੂੰ ਸੱਚਾ ਸਾਹਿਬ ਇਸ ਵੇਲੇ ਉਹ ਜੋ ਕੀਤੀ ਸੋ ਪਾਰ ਪਿਆ ਆਓ ਨਾਨਕ ਕੀਆ ਜੋ ਕਰਿਆ ਸੋ ਕਰਿਆ ਜੋਗ ਸੁਦੁੰ ਗਿਆਨ ਸੁਦੁੰ ਬੇ ਸੁਦੁੰ ਬ੍ਰਾਹਮਣ ਖਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸੁਦੁੰ ਪ੍ਰਾਹ ਕਰਤ ਹੈ ਸਰਵ ਸ਼ਬਦੰ ਏਕ ਸੁਦੁੰ ਜੇ ਕੋ ਜਾਣੇ ਪੈ ਓ ਨਾਨਕ ਤਾਂ ਕਾ ਦਾਸ ਗੈ ਸੋਈ ਨਿਰੰਜਨ ਦੇ ਏਕ ਸੰਸਾਰ ਦੇ ਵਾਦੇ ਦੁਆਤਾ ਆਤਮਾ ਆਤਮਾ ਵਾਦੇ ਜੇ ਕੋ ਜਾਣੇ ਪੈ ਕੁੰਬੇ ਬੱਦਾ ਜਲ ਰਹੇ ਜਲ ਮਨ ਕੁੰਬਰ ਨਾ ਖੋਏ ਗਿਆਨ ਕਾ ਬੱਦਾ ਮਨ ਦੇ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ ਪੂਰੀ ਪੜਿਆ ਹੋਵੇ ਗੁਨੇਗਾ ਤਾਂ ਆਉਂਦੀ ਸਾਧਨਾ ਮਰੀਏ ਜੇ ਪਲ ਪਲ ਦੇਵੇਰੋ ਨਾ ਪੁੱਤਰੀਏ ਸਿੱਖ ਲੰਨ ਖਿਜੀਏ ਜਿੱਤ ਦਰ ਗਏ ਗਿਆ ਹਾਈਏ ਪੜਿਆ ਤੇ ਉਮੀਆਂ ਵਿਚਾਰ ਅੱਗੇ ਵਿਚਾਰੀਏ ਮੋਹ ਚਲੇ ਅੱਗੇ ਮਾਰੀਏ ਅੱਗੇ ਮਾਰੀਏ ਵਾਹਿਗੁਰੂ ਪੌੜੀ ਪੜਿਆ ਹੋਵੇ ਗੁਨਾਹਗਰ ਤਾਂ ਉਮੀ ਸਾਧਨਾ ਮਾਰੀਏ ਹੈ ਜੇ ਹਾ ਕਾਲੇ ਕਾਲਣਾ ਤਵਹੁ ਨਾਉ ਪਚਾਰੀਐ ਐਸੀ ਕਲਾ ਨਾ ਖੇਡੀਐ ਜਿੱਧਰ ਗਏ ਗਿਆ ਹਾਰੀਐ ਪੜਿਆ ਤੇ ਉਮੀਆਂ ਵਿਚਾਰ ਅੱਗੇ ਵਿਚਾਰੀਐ ਮੋਹ ਚੱਲੈ ਸੋ ਅੱਗੇ ਮਾਰੀਏ ਹੈ ਮੋਹ ਚੱਲੈ ਸੋ ਅੱਗੇ ਮਾਰੀਏ ਜਿਨ ਮਸਤਕ ਤੂੰ ਹਾਰ ਲਿਖਿਆ ਸਤ ਗੁਰ ਮਿਲਿਆ ਆਰਾਮ ਰਾਜੇ ਅੱਗੇ ਆਨ ਲੇ ਰਾਜ ਖੱਟਿਆ ਗੁਰ ਗਿਆਨ ਘਟ ਬਲਿਆ ਹਰ ਦਰ ਦਿਨ ਪਰਾਰ ਫਿਰ ਬਹੁੜ ਨ ਚੱਲਿਆ ਨਾਨਕ ਨਾਮ ਨਾਨਕ ਨਾਮ ਸਲੋਕ ਮਹਿਲਾ ਪਹਿਲਾ ਨਾਨਕ ਮੇਰ ਸਰੀਰ ਕਾ ਇੱਕ ਰਤਕ ਤਵਾਵ ਜੁਗ ਜੁਗ ਫੇਰ ਵਟਾਈਏ ਗਿਆਨੀ ਬੁਝੇ ਤਾਂ ਸਾਜੋ ਰਾ ਸੰਤੋਖ ਕਾ ਧਰਮ ਗਿਰ ਤਵਾਵ ਤ੍ਰੇਤੇ ਰਜ ਦੇਗਾ ਜੋ ਰਗੇਰ ਤਵਾਵ ਦੁਆਪਰ ਰਤ ਪੇਗਾ ਸਤ ਗਿਰ ਤਵਾਵ ਕਾਲ ਜੁਗ ਰਤਨ ਕਾ ਕੂੜ ਗਿਰ ਤਵਾਵ ਮਹਿਲਾ ਪਹਿਲਾ
श्याम के सतगुरु स्वामी सच में आते सच रहे सब को सत्समा में दिखे आए रे हाँ भरपूर राम नाम देवा में सो नाय लिए प्रचित जाए नानक तो मोखंतर पाए जजमे जोर श्री चंद्र राव कान कृष्ण जा दुम है पारदा गोपी ले आया बिंदरा बन में रंग किया कल में वेद तुम रुआना खुदाई रोवे नील बसर लै कपड़े पहने तुरक पठानी अमल किया चारे वेदों इस चार पड़े गुणे तुम चार बेचार पाओ पकने सदाए ताओ नानक मोखंतर पाए पौड़ी सतपुर बिटों वारिया जित मेले खसम संभाल इन कर उपदेश ज्ञान अनंदिया इन नेत्रे जगत निहालिया खसम छोड़ दूजे लगे डुबे सेवन जारिया सतगुरु कर होए था वीर रहे किने विचारिया कर कृपा पार उतारिया पार उतारिया वाहिगुरु दी पौड़ी सतगुरु बटोहों वारिया जित मिलिए खसम संभालिया जिनकर उपदेश ज्ञान अंजन दिया नी नेत्र जगत निहालिया खसम छोड़ दूजा लगे डूबे से बन जा रहा सतगुरु है वो था विले किने विचारिया कर कृपा पार उतारिया कर कृपा पार उतारिया जिन ऐसा घर नाम न चेते हो से काहे जग आए राम राजे ईमान सज्जन दुलंब है नाम बिना सबते हर नाम नबी अगे भुखा क्या खा मन मुखा नो फिर जन्म है नानक हर पाए श्लोक मेला पहला सिमर सुरायरा आज दीर्घत मोच ओए जे आव्यास कर जाए ना से केत फल फिके फुल बक के करना आवे पत मिट निवार का गुण जगे आया तत सब को निवे आप को पर को निवे ना कोए तर तराजू तो लिए निवे सो गोरा होए अपराधी दूना निवे अपराधी दूना निवें जो हंता मिर्गाए सीस नवाए क्या थी है जान दे कुछ दे जाए महला पहला पढ़ पुस्तक संध्या बाजं सिल पूजस भगत समाधं मुख चोट भी उकंसारं त्रैपाल त्यार विचारं गाल माला तिलक लाटंग दोए दोती बसर के पाटंग जे जान स्परम कर्मं सको को नेचो कर्मं कौ नानक नेचो त्यावे विन सतगुर वाट न पावे पौड़ी कपड़ सुहावना छड़ दुनिया अंदर जावना मन चंगा अपना आपे ही कीता पावना मुकिम पांदे पौड़ी कपर सुहावना छट दुनिया अंदर जावना बंदा चंगा अपना आपे कीता पावना हुक्म के मन भावदे राह पीड़े अगे जावना नंगा दो जग चलिया ता दिसे खरा डरावना कर योगन पछतावना कर योगन पछतावना तू घर तेरा सब को सब तो दे उपाय राम राजे
कि छाप किसे दे पिच नहीं सब चले चला इन तू मिल डर से तुझ मिले जो हर मन पाए नानक सतगुरु के हर नाम धराए श्लोक महला पहला ਦਿਆਕ ਪਾਸੋਂ ਦੋ ਸੋ ਜਤ ਗੰਢੀ ਸਤਵੱਟ ਇਹ ਜਨੇ ਜੀ ਕਾਇਤਾ ਪਾਂਡੇ ਕੱਤ ਨਾ ਤੁੱਟੇ ਨਾਮ ਲਗੇ ਰਾਜ ਦੇ ਨਾ ਜਾਏ ਤਾਂ ਸੋ ਮਾਣਸ ਨਾਨਕਾ ਜੋਗ ਚਲੇ ਪਾਏ ਚੌਕੜ ਮੁਰਣ ਆਇਆ ਬਹਿ ਚੁੱਕੇ ਪਾਇਆ ਸਿੱਖਾਂ ਕੰਚੜਾਈਆਂ ਗੁਰ ਬ੍ਰਾਹਮਣ ਜੀ ਉਹ ਮੂੰਹਾਂ ਚੜ ਪਿਆ ਵੇ ਤਗਾ ਗਿਆ ਮਹਿਲਾ ਪਹਿਲਾ ਲੱਖ ਚੋਰੀਆਂ ਲੱਖ ਚਾਰੀਆਂ ਲੱਖ ਕੂੜੀਆਂ ਲੱਖ ਗਾਲ ਲੱਟ ਗਈਆਂ ਪੈਣਾ ਮੀਆਂ ਰਾਧਨ ਜੀਣਾ ਤੱਕ ਪਾਉ ਕੁੱਤੀ ਐ ਬੰਮਨ ਮਟੇ ਆਏ ਕੋਈ ਬੱਕਰਾ ਰਨ ਖਾਇਆ ਸੁੱਕੋ ਆਖੇ ਪਾਏ ਹੋਏ ਪੁਰਾਣਾ ਸੁੱਤੀ ਐ ਪੀ ਫਿਰ ਪਾਈਏ ਹੋਰ ਨਾਨਕ ਤਗ ਨਾ ਟੁੱਟੇ ਜੇ ਤਗ ਹੋਵੇ ਜੋਰ ਮਿਲਾ ਪਹਿਲਾਂ ਨਾਏ ਮੰਨਿਆ ਪਰ ਦੂਜੇ ਸਲਾਈ ਸਸੂਰ ਦਰਗੇ ਅੰਦਰ ਪਾਈ ਹੈ ਤਗਨਾ ਤੋੜ ਸਬੂਤ ਮੈਂ ਲਾ ਪਹਿਲਾ ਤਗਨਾ ਇੰਦਰੀ ਤਗਨਾ ਨਾਰੀ ਭਲਕੇ ਦੁੱਖ ਪੈਣੇ ਦਾੜੀ ਤਗਨਾ ਪੈਰੀ ਤਗਨਾ ਕੀ ਤਗਨਾ ਜੀਵਾ ਤਗਨਾ ਕੀ ਵੇ ਤਗ ਆਪੇ ਵੱਤੇ ਵਰਧਾਗੇ ਵਰਕ ਪੈ ਲੈ ਪਾੜ ਕਰੀ ਰੇ ਆਹੋ ਕੜਕਾ ਵੱਲ ਸਿਰਾ ਸੁਣ ਵੇਖੋ ਲੋਕਾਂ ਇਉਂ ਵਿਡਾਨ ਮਨ ਅੰਧਾ ਨਾ ਸੁਜਾਨ ਪੌੜੀ ਸਾਹਿਬ ਹੋਈ ਦਿਆ ਕਿਰਪਾ ਕਰੇ ਤਾਂ ਸਾਈ ਕਰ ਕਰਾਏ ਸੀ ਸੁਸੇਵ ਸੇਵਾ ਕਰੇ ਜਿਸ ਨੂੰ ਹੁਕਮ ਮਨਾਏ ਸੀ ਹੁਕਮ ਨੇ ਉਪਰਵਾ ਤਾਂ ਖਸਵੇ ਕਾਮਲ ਪਾਏ ਸੀ ਖਸਵੇ ਭਾਵੇ ਸੋ ਮਰੇ ਮਨ ਹੋਂ ਚਿੰਦਿਆ ਸੁਫਲ ਪਾਏ ਸੀ ਤਾਂ ਦਰ ਗਏ ਪੈਦਾ ਜਾਏ ਸੀ ਪੈਦਾ ਜਾ ਵਾਹਿਗੁਰੂ ਕੋਈ ਕੰਮ ਰੰਗੀ ਨਦ ਵਿਦ ਪੋ ਪਾਂਤ ਕਰ ਨਹੀਂ ਹਰ ਹਰ ਕੀ ਜੈ ਰਾਮ ਰਾਜੇ ਕਿੰਨਾ ਅੰਤਰ ਕਪਟ ਵਿਖਾਰੈ ਤੈਨਾ ਰੋਏ ਕਾਕੀ ਹਰ ਕਰਤਾ ਸਭ ਕਿਛ ਜਾਣਦਾ ਸਿਰ ਰੋਗ ਹੱਥ ਦੀਜੈ ਜਿਹਨਾ ਨਾਨਕ ਗੁਰਮੁਖੇ ਦਾ ਸੁਤ ਹਰ ਭਗਤ ਕਰਦੀ ਜੈ ਸ਼ਲੋਕ ਮਹਿਲਾ ਪਹਿਲਾ ਗੋ ਬ੍ਰਾਹਮਣ ਕੋ ਕੁਲਾ ਗੋਬਰ ਤੰਨਾ ਜਾਈ ਧੋਤੀ ਟਿੱਕਾ ਤੇ ਜਮਾਲੀ ਤਾਨ ਲਈ ਚਾਹ ਖਾਈ ਅੰਤਰ ਪੂਜਾ ਪੜੇਕ ਦੇ ਬਾ ਸੰਜਮ ਦੁਰਗਾ ਪਾਈ ਛੋਟੀ ਲੈ ਪਾਖੰਡਾ ਨਾਮ ਲਈਏ ਜਾਇ ਤਰੰਦਾ ਮਹਿਲਾ ਪਹਿਲਾ ਮਾਨਸ ਖਾਣੇ ਕਰੇ ਨਿਵਾਨ ਸ਼੍ਰੀ ਭਗਵਾਨ ਤਿੰਨ ਗਲ ਤਾਗ ਤਿੰਨ ਘਰ ਬ੍ਰਾਹਮਣ ਪੂਰੇ ਨਾਧ ਕੂੜੀ ਰਾਸ ਕੂੜਾ ਵਾਪਾਰ ਕੂੜ ਬੋਲ ਕਰੇ ਆਹਾਰ ਸ਼ਰਮ ਧਰਮ ਕਾਡੇ ਦਾ ਦੂਰ ਨਾਨਕ ਕੂੜ ਰਿਹਾ ਭਰਪੂਰ ਮੱਥੇ ਟਿੱਕਾ ਤੇ ਟੋਪੀ ਖਾਇਆ ਚੁਰੀ ਜਲ ਕਾਸਾ ਨੀਲ ਵਸਤਰ ਪੈਰ ਹੋਏ ਪ੍ਰਾਣ ਮੇ ਤਾਲੇ ਪੂਜੇ ਪ੍ਰਾਣ ਭਾਖਿਆ ਗਾ ਗੁੱਟਾ ਮਗਰਾ ਖਾਣਾ ਝੋਕੇ ਉੱਪਰ ਕਿਸੇ ਨਾ ਜਾਣਾ ਦੇਖ ਕੇ ਚੋਕਾ ਗੱਡੀ ਕਾਰ ਉੱਪਰ ਬੈਠੇ ਕੂੜ ਯਾਰ ਮੱਤ ਪਿੱਟੇ ਵੇ ਮਨ ਪਿੱਟਿਆ ਨਾ ਸਾਡਾ ਫਿੱਟੇ ਕੰਨ ਫਿੱਟੇ ਵੇ ਘਰੇ ਮਨ ਝੂਟੇ ਚੁਣੀ ਭਰੇ ਕੋ ਨਾਨਕ ਸਧਿਆਈਏ ਸੁੱਚ ਹੋਵੇ ਤਾਂ ਸੱਚ ਪਾਈ ਪੌੜੀ ਚਿੱਤੇ ਅੰਦਰ ਸਭ ਕੋ ਆਪੇ ਹੀ ਕਰਮ ਕਰਾਏ ਦਾ ਵਡੋ ਡਰ ਨੇ ਸਿਰ
ਤੇਰਾ ਸਿਰ ਕੰਦੇ ਲਾਇਲਾ ਨਗਰ ਪੱਠੀ ਦੇ ਕਰ ਸੁਲਤਾਨ ਕਾਫਰਾਇਦਾ ਦਰ ਮੰਗੇ ਇੱਕ ਨਾ ਪਾਇਆ ਇੱਕ ਨਾ ਪਾਇਆ ਪੌੜੀ ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਦਾ ਆਪੇ ਦੇ ਵਡਿਆਈ ਆਪੇ ਹੀ ਕਰਮ ਕਰਾਇਦਾ ਵਡਹੋ ਵੱਡਾ ਵੱਡ ਮੀਦਨੀ ਸਿਰੈ ਸਿਰ ਧੰਦੇ ਲਾਇਦਾ ਨਾ ਦੁਰ ਭੱਠੀ ਜੇਕਰ ਸੁਲਤਾਨਾ ਕਹੋ ਕਰਾਇਦਾ ਦਰ ਮੰਗਣ ਭਿੱਖ ਨਾ ਪਾਇਦਾ ਦਰ ਮੰਗਣ ਭਿੱਖ ਨਾ ਪਾਇਦਾ ਬੰਦਾ ਕਹੀਏ ਸੋਈ ਬੰਦਾ ਕਹੀਏ ਸੋਈ ਹੁਕਮ ਪੁੱਛਣੇ ਸੋ ਏਕੋ ਜਾਣੇ ਹੁਕਮ ਪੁੱਛਣੇ ਸੋ ਏਕੋ ਜਾਣੇ ਬੰਦਾ ਕਹੀਏ ਸੋਈ ਬੰਦਾ ਕਹੀਏ ਸੋਈ ਹੁਕਮ ਪੁੱਛਣੇ ਸੋ ਏਕੋ ਜਾਣੇ ਬੰਦਾ ਕਹੀਏ ਸੋਈ ਬੰਦਾ ਕਹੀਏ ਸੋਈ ਹੁਕਮ ਪੁੱਛਣੇ ਸੋ ਏਕੋ ਜਾਣੇ ਬੰਦਾ ਕਹੀਏ ਸੋਈ ਬੰਦਾ ਕਹੀਏ ਸੋਈ ਅਵਲ ਅੱਲੈ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਕੁਦਰਤ ਕੇ ਸਭ ਬੰਦੇ ਅਵਲ ਅੱਲੈ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਪੱਲੇ ਕੋ ਮੰਨੇ ਬੰਦਾ ਕਹੀਏ ਸੋਏ ਬੰਦਾ ਕਹੀਏ ਸੋਏ ਹੁਕਮ ਪੁੱਛਣੇ ਸੋ ਏਕੋ ਜਾਣੇ ਹੁਕਮ ਪੁੱਛਣੇ ਸੋ ਏਕੋ ਜਾਣੇ ਬੰਦਾ ਕਹੀਏ ਸੋਈ ਬੰਦਾ ਕਹੀਏ ਸੋਈ ਲੋਕਾ ਪਰਮ ਨ ਭੂਲੋ ਪਾਈ ਪਰਮ ਨ ਭੂਲੋ ਪਾਈ ਪਰਮ ਨ ਭੂਲੋ ਪਾਈ ਖਾਲਕ ਖਲਕ ਖਲਕ ਵੇ ਖਾਲਕ ਖਾਲਕ ਖਲਕ ਖਲਕ ਵੇ ਖਾਲਕ ਪੂਰ ਰਹੋ ਸਰਬਟਾਈ ਬੰਦਾ ਕਹੀਏ ਸੋਈ ਬੰਦਾ
ਹੁਕਮ ਪੁੱਛਣੇ ਸੁਣੇ ਕੋ ਜਾਣੇ ਹੁਕਮ ਪੁੱਛਣੇ ਸੁਣੇ ਕੋ ਜਾਣੇ ਬੰਦਾ ਕਹੀਏ ਸੋਈ ਸੋਈ ਬੰਦਾ ਕਹੀਏ ਸੋਈ ਅਨੇਕ ਭਾਂਤ ਕਰ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ ਸਾਜੀ ਸਾਜਨ ਹਾਰੇ ਨਾ ਕੱਚ ਪੋਚ ਮਾਟੀ ਕੇ ਬਾਨੇ ਨਾ ਕੱਛ ਪੋਚ ਮਾਟੀ ਕੇ ਪਾਂਡੇ ਨਾ ਕੱਛ ਪੋਚ ਕੁਮਾਰੇ ਬੰਦਾ ਕਹੀਏ ਸੋਈ ਸੋਈ ਬੰਦਾ ਕਹੀਏ ਸੋਈ ਹੁਕਮ ਪੁੱਛਣੇ ਸੋਏ ਕੋ ਜਾਣੇ ਹੁਕਮ ਪੁੱਛਣੇ ਸੋਏ ਕੋ ਜਾਣੇ ਬੰਦਾ ਕਹੀਏ ਸੋਈ ਸੋਈ ਬੰਦਾ ਕਹੀਏ ਸੋਈ ਸਭ ਮੇਂ ਸੱਚਾ ਏਕੋ ਸੋਈ ਸਭ ਮੇਂ ਸੱਚਾ ਏਕੋ ਸੋਈ ਜਿਸ ਕਾ ਕੀਆ ਸਭ ਕਿਛ ਹੋਈ ਜਿਸ ਕਾ ਕੀਆ ਸਭ ਕਿਛ ਹੋਈ ਸਭ ਮੇਂ ਸੱਚਾ ਏਕੋ ਸੋਈ ਜਿਸ ਕਾ ਕੀਆ ਸਭ ਕਿਛ ਹੋਈ ਜਿਸ ਕਾ ਕੀਆ ਕਿਛ ਹੋਈ ਹੁਕਮ ਪਛਾਣੇ ਸੋਏ ਕੋ ਜਾਣੇ ਹੁਕਮ ਪਛਾਣੇ ਸੋਏ ਕੋ ਜਾਣੇ ਬੰਦਾ ਕਹੀਏ ਸੋਈ ਬੰਦਾ ਕਹੀਏ ਸੋਈ ਸੋਈ ਬੰਦਾ ਕਹੀਏ ਹੁਕਮ ਪੁੱਛਣੇ ਸੋਏ ਕੋ ਜਾਣੇ ਹੁਕਮ ਪੁੱਛਣੇ ਸੋਏ ਕੋ ਜਾਣੇ ਬੰਦਾ ਕਹੀਏ ਸੋਈ ਸੋਈ ਬੰਦਾ ਕਹੀਏ ਅੱਲੋਂ ਅਲਖ ਨ ਜਾਈ ਲੱਖਿਆ ਅੱਲੋਂ ਅਲਖ ਨ ਜਾਈ ਲੱਖਿਆ ਗੁਰ ਗੁੜ ਦੀ ਨਾ ਮੀਠਾ ਗੁਰ ਗੁੜ ਦੀ ਨਾ ਮੀਠਾ ਕਹਿ ਕਬੀਰ ਮੇ ਸ਼ੰਕਾ ਨਾ ਸੀ ਕਬੀਰ ਮੇਰ ਸੰਤਾ ਨਾਸੀ ਸਰਬ ਨਿਰੰਜਨ ਬੰਦਾ ਕਹੀਏ ਸੋਈ ਸੋਈ ਬੰਦਾ ਕਹੀਏ ਸੋਈ ਹੁਕਮ ਪੁੱਛਣੇ ਸੋਏ ਕੋ ਜਾਣੇ ਹੁਕਮ ਪੁੱਛਣੇ ਸੋਏ ਕੋ ਜਾਣੇ ਬੰਦਾ ਕਹੀਏ ਸੋਈ ਸੋਈ ਬੰਦਾ ਕਹੀਏ ਸੋਈ ਅਵਲ ਅੱਲੈ ਨੂਰ ਉਪਾਇਆ
कुदरत के सब बंदे, कुदरत के सब बंदे, एक नूर ते सब जग उपजा, एक नूर ते सब जग उपजा, कौ पले कौ मंदे बंदा कहिए सोई, बंदा कहिए सोई, हुक्म पुछाने सोने को जाने, हुक्म पुछाने सोने को जाने, बंदा कहिए सोई, बंदा कहिए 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 सोई। जिना अंतर घर हर प्रीत है, जन सुगड़ सयाने राम राजे, जे बारों पुल चुक बोल जे, खरे हाल पाने हर संता नोल ता नहीं, हर मन निमाने जन नानक ना दीवान है, हर तान सताने। लोक मेला पहला जे मुआका करमे करमे पिती दे, अगे वस्यानी पिती चोर करे, पटिया दलाल के मुस्पिये करे, नार तके सो मिले जे खटे काले दे मेला पहला। जो जो रूसर नामनी आवे वादु वार, जूठे जूठा मुख वसै नित नित होए खुआर, सुचे नाखिए बंज पिंडा तोए, सुचे सही नानक जिन मन वसया, सोए पौड़ी तुरे पुलाने पौंदे, हर रंगी हर सवारिया कुठे मडमाड़िया, लाए बैठे पसारे मन पाउंदे, हर बुज नाई हाया कदर माया, देख मैं मन विचारे डर आई, जो बनाया जो बनाया, वाहिगुरु पौड़ी तुरे पलाने पौन वे रंगी अरम सवारिया, कोठे मंड माड़ियां दा बैठे कर पसारिया, चीज करम न पाम दे अर बुझ नाही हारिया, कर फरमाइश खाया वेख महलत बरम सारिया, जर आई जोवन हारिया, जर आई जोवन हारिया, जित जाए बहे मेरा सत गुरु सुथान सुहावा, राम राधे सो धन पा तुर मुकला, तुर मुकला गुर सिखा की कल थाए, पई दिन भर नाम पिया नाम पिया, नानक सतगुर पूजिया तिन घर पूजे करावा, श्लोक मेला पहला। जे कर सूत मनिए सब दे सूत कोई, गोए तिलकड़े अंदर कीड़ा हो, जित दाने के जिया बाय ना कोई, पहला पानी जीव अज तरिया सकोई, सूत क्यों कर रखिए सूत पवे सोई, नार सूत के बना उतरे ज्ञान तारे तोय मेला पहला। मन कुसुत को लो वह जी मसुत कूड़,
ਅੱਖੀ ਸੁਤਕ ਵੇਖਣਾ ਪਰਤਰੇ ਪਰਤਨ ਰੂ ਕੰਨੀ ਸੁਤਕਨ ਪਹਿਲਾ ਇਤਵਾਰੀ ਖਾਏ ਨਾ ਨਸਾ ਆਦਮੀ ਬੰਦੇ ਜਾਂ ਪੁਰਜਾਏ ਮਹਿਲਾ ਪਹਿਲਾ ਸਭੋ ਸੁਤਕ ਭਰਮ ਹੈ ਦੂਜੇ ਲੱਗੇ ਜਾਏ ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ ਖਾਣਾ ਪੀਣਾ ਪਵਿੱਤਰ ਹੈ ਸਮਾਏ ਨਾਨਕ ਜਿੰਨੀ ਗੁਰਮੁਖ ਬੁੱਝਿਆ ਤਿੰਨਾ ਸੁਤਕ ਨਾ ਪੌੜੀ ਸਧੂਰਾ ਕਰ ਸਲਾਈਏ ਜਿਸ ਵਿੱਚ ਵੱਡੀਆਂ ਵੱਡਿਆਈਏ ਸੰਦੇਲੇ ਨਦਰੀ ਆਈਆ ਜਿਸ ਪਾਣਾ ਤਾਂ ਮਨ ਵਸਾਈਆ ਕਮਸਤ ਹੱਥ ਤਰ ਵਿੱਚੋਂ ਮਾਂ ਕੱਢੀਆਂ ਬੁਰਿਆਈਆ ਸਹਿ ਟੁੱਟੇ ਨੌਲੇਜ ਪਾਈਆ ਨੌਲੇਜ ਪਾਈਆ ਵਾਹਿਗੁਰੂ ਪੌੜੀ ਸਤਿਗੁਰ ਵੱਡਾ ਕਰ ਸਲਾਈਏ ਜਿਸ ਵਿੱਚ ਵੱਡੀਆਂ ਵਡਿਆਈਆਂ ਸਾਹ ਵੇਲੇ ਤਾਂ ਨਦਰੀਆਂ ਜਾਂ ਤਿਸ ਭਾਣਾ ਤਾਂ ਮਨ ਵਸਾਈਆਂ ਕਰ ਰੁੱਖ ਮਸਤਕ ਖਾਤਰ ਵਿੱਚ ਮਾਰ ਕੱਢੀਆਂ ਬੁਰਿਆਈਆਂ ਸਹਿ ਟੁੱਟੇ ਨੌਨਿਦ ਪਾਈਆਂ ਸਹਿ ਟੁੱਟੇ ਨੌਨਿਦ ਪਾਈਆਂ ਗੁਰ ਸਿੱਖਾਂ ਮਨ ਹਰ ਪ੍ਰੀਤ ਹੈ ਹਰ ਨਾਮ ਹਰ ਤੇਰੀ ਰਾਮ ਰਾਜੇ ਕਰ ਸੇਵੈ ਪੂਰਾ ਸਤ ਗੁਰੂ ਦੁਖ ਜਾਏ ਲੈਨੇ ਜਾਏ ਲੈਨੇ ਗੁਰਸਿੱਖਾਂ ਦੀ ਸਭ ਗਈ ਤਿੰਨ ਪਿੱਛੇ ਹੋਰ ਖਾਏ ਖਾਏ ਜਨ ਨਾਨਕ ਹਰ ਕੀਜਿਆ ਫਿਰ ਤੋਟ ਨਾ ਆਵੇ ਹਰ ਪੁਨ ਕੇ ਸ਼ਲੋਕ ਮੇਲਾ ਪਹਿਲਾ ਪਹਿਲਾਂ ਸੁਚਾਇਆ ਪੋਏ ਸੁੱਚੇ ਬੈਠਾ ਆਏ ਸੁੱਚੇ ਅੱਗੇ ਰੱਖਿਓ ਕੋਈ ਨਾ ਪਿਓ ਜਾਏ ਸੁੱਚਾ ਕੇ ਜੇ ਵਿਆਹ ਲੱਗਾ ਪਨਸਲੂ ਕੁੱਥੀ ਜਾ ਛੱਡਿਆ ਕਿਸੇ ਲੱਗਾ ਦੋ ਆਹ ਦੇਵਤਾ ਪਾਣੀ ਦੇਵਤਾ ਮੈਂ ਸੰਤਰ ਦੇਵਤਾ ਲੋਣ ਪੰਜਵਾਂ ਪਾ ਕਿਰਤ ਤਾਂ ਵਾ ਪਾ ਪਵਿੱਤ ਪਾਪੀ ਸੋ ਤਨ ਕੱਢਿਆ ਤੁੱਕਾਂ ਪੀਆਂ ਤੇ ਜਿਤ ਖੁਨਾਮ ਨਾ ਉਤਰੇ ਬਿਨਾਂ ਵੇ ਰਸ ਖਾਏ ਨਾਨਕ ਏਵੇਂ ਜਾਣੀਏ ਤਿਤ ਮੁਕਤ ਕਾ ਪਾਏ ਮਿਲਾ ਪਹਿਲਾ ਪਣ ਜਮੀਏ ਪਣ ਮੇ ਪਣ ਮਮੇ ਆ ਪੰਡੋ ਵੇ ਦੋਸਤੀ ਪੰਡੋ ਚਲੇਰਾ ਪਣ ਮੂਆ ਪਣ ਭਾਲੀਏ ਪੰਡੋ ਵੇ ਬੰਦਾ ਸੋ ਕਿਉਂ ਮੰਦਾ ਕੀ ਜੇ ਜਮੈ ਰਾਜਾ ਪੰਡੋਈ ਪਣ ਉਜੇ ਪੰਡੇ ਬਾ ਨਾ ਕੋਈ ਨਾਰ ਪੰਡੇ ਬਾਹਰਾ ਏਕੋ ਸੱਚਾ ਸੋਇ ਜਿਤ ਮੁਖ ਸਦਾ ਸਲਾਈ ਐ ਭਾਗਾਂ ਦਿੱਤੀ ਚਾਰ ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਰਬਾਰ ਪੂੜੀ ਸਭ ਵਖ ਆਪਣਾ ਜਿਸ ਨਾਹੀ ਸੋਚਨ ਕੱਢੀਐ ਕੀਤਾ ਸਭ ਆਪਣਾ ਆਪੇ ਹੀ ਲੇਖਾ ਸੰਡੀਐ ਡਰਨ ਨਾਹੀ ਐਤ ਸਭ ਤਾਂ ਕਾਹਿ ਗਰਬ ਹੰਡੀਐ ਬੰਦਾ ਕਿਸੇ ਨਾ ਅਖੀਏ ਪੜ ਅੱਖਰ ਇਹੋ ਬੁਝੀਐ ਮੂਰਖ ਨਾਲ ਨਾਲ ਲੁਜੀਏ ਨਾਲ ਨਾਲ ਲੁਜੀਏ ਵਾਹਿਗੁਰੂ ਗੁਰ ਸਿੱਖ ਮਨ ਵਧਾਈਆ ਸਤਗੁਰ ਡਿੱਠਾ ਰਾਮ ਰਾਜੇ ਕਰ ਗਲ ਸੁਣਾਵੇ ਕਰ ਨਾਮ ਕੀ ਸੋ ਲੱਗੇ ਗੁਰ ਸਿੱਖ ਮਨ ਮਿੱਠਾ ਹਰ ਦਰਗਹਿ ਗੁਰਸਿੱਖ ਪਹਿਨਾਈਏ ਜਿਨ ਮੇਰਾ ਸਤਿਗੁਰ ਤੁਰਦਾ ਜਨ ਨਾਨਕ ਹਰ ਹਰ ਹੋਇਆ ਹਰ ਹਰ ਮਨ ਉੱਠਾ ਸਲੋਕ ਮੇਲਾ ਪਹਿਲਾ ਨਾ ਚੁੱਕੇ ਬੋਲੀਏ ਧਰਮ ਫਿੱਕਾ ਹੋਏ ਫਿੱਕੋ ਫਿੱਕਾ ਸਦੀਏ ਫਿੱਕੇ ਫਿੱਕੀ ਸੋਏ
ਇੱਕਾ ਦਰਗੇ ਸਟੀਏ ਮੋ ਪੱਕਾ ਵਿਖੇ ਪਾਇ ਇੱਕਾ ਮੁਰਖਾ ਕੀਏ ਪਾਣ ਵਾਲੇ ਸਜਾਏ ਮਹਿਲਾ ਪਹਿਲਾ ਅੰਦਰੋਂ ਝੂਠੇ ਪੈਜ ਬਾਹਰ ਦੁਨੀਆਂ ਅੰਦਰ ਫੈਲ ਅੜਸਠ ਦੂਜੇ ਨਾਵੇ ਉਤਰੇ ਨਹੀਂ ਮਹਿਲ ਜਿਨ ਦਰਬਾਰ ਗੁਜ਼ਰਤੇ ਪਲੇ ਸੰਸਾਰ ਤਿੰਨ ਨੇ ਹੋ ਲੱਗਾ ਰੱਬ ਸੇ ਤੀ ਦੇਖਣੇ ਵਿਚਾਰ ਰੰਗ ਹੱਸੇ ਰੰਗ ਰੋਵੇਂ ਚੁੱਪੀ ਕਰਦਾ ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨਾ ਦਰਬਾਰ ਉੱਪਰ ਖਰਚ ਮੰਗਾ ਜਬੇ ਦੇਤਾ ਖਾਇ ਦੀਵਾਨ ਕਮ ਦੀਵਾਨ ਇੱਕੋ ਕਲਮ ਏਕਾ ਮਤ ਮਮੇ ਦਰ ਲੈ ਲੇਕਾ ਪੀੜ ਛੁਟੈ ਨਾਨਕਾ ਜੋ ਤੇਲ ਪੋਣੀ ਆਪੇ ਹੀ ਕਰਨਾ ਕਿਉ ਕਲ ਆਪੇ ਇਰਕੇ ਤਰੀਏ ਵਿੱਚ ਕੀਤਾ ਆਪਣਾ ਤਰ ਕੱਚੀ ਪੱਕੀ ਸਾਰੀਏ ਜੋ ਅਸੁਚਨ ਸੀ ਸਭ ਕੋਈ ਆਈ ਬਾਈ ਹੈ ਜਿਸ ਦੀ ਪ੍ਰਾਣ ਹੈ ਕਿਉਂ ਸਾਹਿਬ ਮਨੋ ਵਿਸਾਰੀ ਹੈ ਆਪਣਾ ਕੀ ਆਪਣਾ ਆਪੇ ਹੀ ਕਾਸ਼ਵਾਰੀ ਹੈ ਕਾਸ਼ਵਾਰੀ ਹੈ ਵਾਹਿਗੁਰੂ ਪੌੜੀ ਆਪੇ ਹੀ ਕਰਨਾ ਕਿਉਂਕਿ ਆਪੇ ਹੀ ਤੈ ਧਾਰੀ ਹੈ ਦੇਖੇ ਕੀਤਾ ਆਪਣਾ ਤਰ ਕੱਚੀ ਪੱਕੀ ਸਾਰੀ ਹੈ ਜੋ ਆਇਆ ਸੋ ਚਲ ਸੀ ਸਭ ਕੋਈ ਆਈ ਵਾਰੀ ਹੈ ਜਿਸਕੇ ਜੀ ਪ੍ਰਾਣ ਹੈ ਕਿਉਂ ਸਾਹਿਬ ਮਨੋ ਵਿਸਾਰੀ ਹੈ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ ਹੈ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ ਹੈ ਜਿਨ੍ਹਾਂ ਭੇਟਿਆ ਮੇਰਾ ਪੂਰਾ ਸਤਿਗੁਰੂ ਤਿਨ ਹਰ ਨਾਮ ਦਰੜਾਵੇ ਰਾਮ ਰਾਜੇ ਤਿਸਕੀ ਤ੍ਰਿਸ਼ਨਾ ਭੁੱਖ ਸਭ ਉਤਰੇ ਜੋ ਹਰ ਨਾਮ ਤੇ ਆਵੇ ਜੋ ਹਰ ਹਰ ਨਾਮ ਤੇ ਆਏਂਦੇ ਤਿੰਨ ਜਮ ਨੇੜ ਨਾ ਆਵੇ ਜਨ ਨਾਨਕ ਕੋ ਹਰ ਕਿਰਪਾ ਕਰ ਨਿਤ ਜਪੈ ਹਰ ਨਾਮ ਤਦਾ ਹੈ ਸਲੋਕ ਮਹਿਲਾ ਦੂਜਾ ਇੱਕ ਨਿਆਸ਼ ਕੀ ਦੂਜੇ ਲੱਗੇ ਜਾਏ ਨਾਨਕਾ ਕਾੜੀਏ ਸਾਦੀ ਰਹਿ ਸਮਾਏ ਚੰਗੇ ਚੰਗਾ ਕਰਮ ਨੇ ਮੰਦੀ ਮੰਦਾ ਹੋਏ ਆਸ਼ਕੀ ਨਾਖੀ ਹੈ ਜੇ ਲੇਖੇ ਵਰਤੇ ਸੋਏ ਮਹਿਲਾ ਦੂਜਾ ਸਲਾਮ ਜਵਾਬ ਦੋ ਵੇਂ ਕਰੇ ਮੁੱਢੋਂ ਕੁੱਥਾ ਜਾਏ ਨਾਨਕ ਦੋਵੇਂ ਕੂੜੀਆਂ ਸਾਇ ਨਕਾਈ ਪਾਏ ਪੁੜ ਜਿਸ ਵਿਸ ਪਾਈਏ ਸੋ ਸਾਹਿਬ ਸਦਾ ਸਮਾਰੀਏ ਜਿ ਕਿਤਾ ਪਈਏ ਆਪਣਾ ਸਾਬਾ ਬੁਰੀ ਕਿਉਂ ਕਾਲੀਏ ਮੰਦਾ ਮੁਲ ਕਿਚੇ ਦੇ ਲੰਮੀ ਨਦਰ ਨਿਹਾਲੀਏ ਦੇ ਸਾਹਿਬ ਨਾਲ ਹਾਰੀਏ ਦੇਵੇ ਹਾਂ ਪਾਸ ਟਾਲੀਏ ਕਿਛ ਲਾਏ ਉਪਰ ਕਾਲੀਏ ਉਪਰ ਕਾਲੀਏ ਜਿਨ ਗੁਰਮੁਖ ਨਾਮ ਤਿਹਾ ਫਿਰ ਬਿਘਨ ਹੋਈ ਰਾਮ ਰਾਜੇ ਜਿਨ ਸਤਗੁਰ ਪੁਰਖ ਮਨਾਇਆ ਤਿਨ ਪੂਜੇ ਸਭ ਕੋਈ ਪੂਜੇ ਸਭ ਕੋਈ ਜਿਨ ਸਤਗੁਰ ਪਿਆਰਾ ਸੇਵਿਆ ਜਿਨ ਸੁਖ ਸਾਧ ਹੋਈ ਸੁਖ ਸਾਧ ਹੋਈ ਨਾਨਕ ਸਤਗੁਰ ਪੇਟਿਆ ਤਿਨ ਮਿਲਿਆ ਰਸੋਈ ਮਿਲਿਆ ਲੋਕ ਮੇਲਾ ਦੂਜਾ ਚਾਕਰ ਲਗੇ ਚਾਕਰੀ ਨਾਲੇ ਗਰਬਾਰ ਬਿਲਾ ਕਰੀ ਕਨੇਰੀ ਸਮਾ ਪਾਏ ਸਾਧ ਆਪ ਗਵਾਏ ਸੇਵਾ ਕਰੇ ਤਖ਼ਤ ਪਾਏ ਮਾਂ ਨਾਰ ਜਿਸਮ ਲੱਗਾ ਤਿਸ ਮਿਲੇ ਲੱਗਾ ਸੋ ਪ੍ਰਵਾਨ ਮੇਲਾ ਦੂਜਾ ਜੋ ਜੀ ਹੋ ਸੁਗਵੈ ਮੁਖਾ ਕਿਹਾ ਵਾ ਬੀਜੈ ਬਿਖ ਮੰਗੈ ਅੰਮ੍ਰਿਤ ਵੇਖੋ ਇਹੋ ਨਿਆ ਨਾਲ ਆਣੇ ਦੋਸਤੀ ਕਦੇ ਨਾ ਰਾਸ
ਪੁੱਛਿਆ ਜਾਣੇ ਤੇ ਔਰ ਤੇ ਵੇਖੋ ਕੋ ਨਿਜਾਸ ਵਸਤੂ ਅੰਦਰ ਵਸ ਮਾਏ ਦੂਜੀ ਹੋਏ ਪਾਸ ਸਾਹਿਬ ਛੇਤੀ ਹੁਕਮ ਚਲੇ ਕਈ ਬਣਿਆ ਦਾਸ ਕੂੜਤ ਮਾਣੇ ਕੂੜੋ ਹੋਵੇ ਨਾਨਕ ਸਿਰਦਵਾਸ ਮਹਿਲਾ ਦੂਜਾ ਨਾਲ ਇਆਣੇ ਦੋਸਤੀ ਵੱਡਾ ਰੂੰ ਸਿਓ ਨੇ ਹੋ ਪਾਣੀ ਇੰਦਰ ਲਿਖਜੋ ਤਿਸਾ ਥਾਉ ਨ ਥਿਓ ਹੋਏ ਇਆਣਾ ਕਰੇਕਮ ਆਨਸ ਕੇ ਰਾਸ ਜੇ ਇੱਕ ਅਦ ਚੰਗੀ ਕਰੇ ਦੂਜੀ ਵੀ ਵੇ ਰਾਸ ਪੂਰੀ ਚੱਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਪਾਏ ਹੁਰਮ ਕਿਸਨੂੰ ਅਕਲੀ ਓਏ ਵਜੋਂ ਤੇ ਦੂਣਾ ਖਾਏ ਖਸਮ ਕਰੇ ਬਰਾਬਰੀ ਫਿਰ ਗੈਰਤ ਅਨਰ ਪਾਏ ਵਜੋਂ ਗੁਆਏ ਅਬਲਾ ਮੋਹੇ ਮੋ ਪਾਣ ਖਾਏ ਜਿਸਾ ਦਿੱਤਾ ਖਾਣਾ ਦਿਸ ਗਈ ਹੈ ਕਹੀਏ ਸਵਾਸ ਨਾਨਕ ਚੱਲੇ ਨਾਲ ਖਸਮ ਕੱਲੇ ਅਰਦਾਸ ਕੱਲੇ ਅਰਦਾਸ ਵਾਹਿਗੁਰੂ ਪੌੜੀ ਚੱਕਰ ਲੱਗੇ ਝਾਕਰੀ ਜੇ ਚੱਲੇ ਖਸਮ ਪਾਏ ਹੁਰਮਤ ਸਨੋ ਅਗਲੀ ਵਜੋਂ ਪੇ ਦੂਣਾ ਖਾਏ ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ ਵਜੋਂ ਗਵਾਏ ਅਗਲਾ ਮੁਹਿੰਮੇ ਪਾਣਾ ਖਾਏ ਜਿਸਤਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ ਨਾਨ ਹੁਕਮ ਨਾ ਚਲਹੀ ਨਾਲ ਖਸਮ ਚਲੇ ਅਰਦਾਸ ਜਿਨ ਅੰਤਰ ਗੁਰਮੁਖ ਪ੍ਰੀਤ ਹੈ ਤਿਨ ਹਰ ਰੱਖਣ ਹਾਰਾ ਨਾਮ ਰਤੇ ਤਿਨ ਕੀ ਨਿੰਦਾ ਕੋਈ ਕਿਆ ਕਰੇ ਜਿਨ ਹਰ ਨਾਮ ਪਿਆਰਾ ਹਰ ਸੇਤੀ ਮਨ ਮਾਨਿਆ ਸਭ ਦੁਸ਼ਟ ਚੱਖ ਮਾਰਾ ਦੁਸ਼ਟ ਚੱਖ ਮਾਰਾ ਜਨ ਨਾਨਕ ਨਾਮ ਧਿਆਇਆ ਹਰ ਰੱਖਣ ਘਰ ਰੱਖਣ ਘਰ ਲੋਕ ਮੈਲਾ ਦੂਜਾ ਇੱਕ ਨਹੀਂ ਦਾ ਤਪ ਤੇ ਜੋ ਪਾਈ ਹੈ ਨਾਨ ਸਕਰਮਾਤ ਸਾਹਿਬ ਪੁੱਤੇ ਜੋ ਮਿਲੇ ਮੈਲਾ ਦੂਜਾ ਇੱਕ ਨਹੀਂ ਚੱਕਰੀ ਜਿੱਤ ਪਾਉ ਖਸਮ ਨਾ ਜਾਏ ਨਾਨਕ ਸੇਵ ਕਾਂਢੀ ਹੈ ਜੈਸੇ ਦੀ ਖਸਮ ਸਮਾਏ ਪੌੜੀ ਨਾਨਕ ਪੰਥਨ ਜਾਪਨੀ ਹਰ ਤਾਂ ਕੇ ਪਰਾਈ ਸਤੀ ਫੇਰਿਆ ਕਰਾਈ ਮਾਰ ਇੱਕ ਨੰਗਲੀ ਜੰਜੀਰੀਆਂ ਇੱਕ ਤੂਰੀ ਚੜੇ ਦਿਸਿਆ ਪਰਾਈ ਕਰਿਆ ਆਉ ਕੈਸੇ ਕਰੀ ਪੁਕਾਰ ਜਿੰਦਿਆ ਫਿਰ ਦਿਸੀ ਕਰੀ ਸਾ ਕਰਨੀ ਸਾ ਵਾਹਿਗੁਰੂ ਪੌੜੀ ਨਾਨਕ ਅੰਤਨਾ ਜਾਪਣੀ ਅਰਤਾਂ ਕੈ ਪਾਰਾ ਵਾਰ ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ ਇੱਕ ਨਾ ਗਲੀ ਜੰਜੀਰੀਆਂ ਇੱਕ ਤੂੜੀ ਚੜੇ ਸਿਆਰ ਆਪ ਕਰਾਏ ਕਰੇ ਆਪ ਹੋ ਕੈਸੋ ਕਰੀ ਪੁਕਾਰ ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾ ਸੱਚਿਆ ਸਿੱਖ ਬੈਠੇ ਸਤਿਗੁਰ ਪਾਰ ਸਿੱਖ ਬੈਠੇ ਸਤਿਗੁਰ ਪਾਰ ਸੱਚਿਆ ਸਿੱਖ ਬੈਠੇ ਸਤਿਗੁਰ ਪਾ
ਤੇ ਸਤਿਗੁਰੂ ਕੁੜਿਆਰ ਕੁੜਿਆਰੀ ਜਾਏ ਰਲੇ ਕੁੜਿਆਰ ਕੁੜਿਆਰੀ ਜਾਏ ਰਲੇ ਸੱਚਿਆ ਸਿੱਖ ਬੈਠੇ ਸਤਿਗੁਰ ਬੈਠੇ ਸਤਿਗੁਰ ਜਿਨਕੇ ਚਿੱਤ ਕਠੋਰ ਹੈ ਸੇ ਬਹਿਣ ਸਤਿਗੁਰ ਕਠੋਰ ਹੈ ਸੇ ਬਹਿਣਾ ਸਤਿਗੁਰ ਪਾਰ ਬਹਿਣਾ ਸਤਿਗੁਰ ਪਾਰ ਸਿੱਖ ਬੈਠੇ ਸਤਿਗੁਰ ਵਿੱਚ
सच्चे कूड़ ना गड़ई कूड़ ना गड़ई कूड़ ना गड़ई विच सच्चे कूड़ ना गड़ई मन वेखो निर्दास मन वेखो ओ निर्दास सच्चे आज सिख बैठे सच गुण बैठे सच सिख बैठे सत गुर पास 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 सत्यार सिख बैठे सत गुर बैठे सतगुर जिनके चित कठोर है से बहना सतगुर जिनके चित कठोर है बहन सतगुर पार से बहन सतगुर पार उठे सच वरतदा उड़ियारा चित उदा वल छल कर जत कट दे फिर जाए बही कुड़ियारा पास विच सच्चे कूड़ न कटे मन वेखो को निर्जा कुड़ियार कुड़ियारी जाए रले सच्चियार सिख बैठे सतगुर पास सच्चियार सिख बैठे सतगुर पास बैठे सतगुर पास बैठे सतगुर पास हर जुग जुग भगत उपाया अज रख दजियाया आराम लाए राख दो तिहार मादया प्रहलाद तराया उपाया ने लिखा जी मुखलाया जननाक ऐसा सीधिया अंत में जी छड़ाया नानक ऐसा सीधिया सलो मेला पहला आपे पाने साजन आपे पुरुंगे इकने दुश्मनी इकने रह चढ़े एक न्याली पैसों को पर रहन कड़े रासवारे नानका जिनको सदकरे मैला दुजा
ਆਪਣੇ ਸਾਜੇ ਕਰਿਆ ਜਾਇਬ ਰੱਖੇ ਆ ਤਿਸ ਜੰਤ ਪਾਏ ਕਹਿ ਦੇਖੇ ਥਾ ਪੂਥਾ ਕਿਸਨੋ ਕਹੀਏ ਨਾਨਕਾ ਸਭ ਕਿਛਿਆ ਪਿਆ ਪੌੜੀ ਵੜਿਖਿਆ ਵਿਆਈ ਆ ਕਿਛ ਕਹਿਣ ਕਹਿਣ ਦਾ ਸੁਖਤਾ ਕਦਰ ਕਰੀ ਏ ਜੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਪੌੜੀ ਵੱਡੇ ਕੇ ਵੜਿਆਈਆਂ ਕਿਛ ਕਹਿਣਾ ਕਹਿ ਨਾ ਜਾਏ ਸੋ ਕਰਤਾ ਕਾਦਰ ਕਰਿਮ ਦੇ ਜੀਆਂ ਰਿਜਕ ਸੰਭਾਏ ਸਾਹਿਕਾਰ ਕਮਾਵਣੀ ਤੁਰ ਛੋਡੀ ਤਿਨੇ ਪਾਏ ਨਾਨਕ ਇੱਕ ਹੀ ਬਾਹਰੀ ਔਰ ਦੂਜੀ ਨਾ ਹੀ ਜਾਏ ਸੋ ਕਰੇ ਜੇ ਤਿਸੇ ਰਜਾਏ ਸੋ ਕਰੇ ਜੇ ਤਿਸੇ ਰਜਾਏ ਸੁਧ ਸ਼੍ਰੀ ਹਰਿ ਕ੍ਰਿਸ਼ਨ ਤਿਹਾਈਏ ਸ਼੍ਰੀ ਹਰਿ ਕ੍ਰਿਸ਼ਨ ਤਿਹਾਈਏ ਜਿਸ ਡਿੱਠੇ ਸਭ ਦੁੱਖ ਜਾਏ ਡਿੱਠੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਤਿਹਾਈਏ ਸ਼੍ਰੀ ਹਰਿ ਕ੍ਰਿਸ਼ਨ ਤਿਹਾਈਏ ਤੇ ਬਹਾਦਰ ਸਿਮਰੀਏ ਤੇ ਬਹਾਦਰ ਸਿਮਰੀਏ ਕਰਨੋ ਨਿਦਿਆਵੇ ਤਾਏ ਸਖਾਈ ਹੋਏ ਸਾਏ ਕਰਨੋ ਨਿਦਿਆਵੇ ਤਾਏ ਸਖਾਈ ਹੋਏ ਸਾਏ ਸ਼੍ਰੀ ਹਰਿ ਕ੍ਰਿਸ਼ਨ ਤਿਹਾਈਏ ਸ਼੍ਰੀ ਹਰਿ ਕ੍ਰਿਸ਼ਨ ਤਿਹਾਈਏ ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਮਾਈਆਂ ਤਾਈਆਂ ਵਿਰਾਵਾਂ ਮਾਤਾਮ ਦੁਰਗਾ ਭੈਣਾਂ ਵੱਲੋਂ ਸਾਹਿਬ ਜੀ ਆਪ ਜੀ ਦੀ ਪਾਵਨ ਅੰਮ੍ਰਿਤ ਪਈ ਬਾਣੀ ਕੀਰਤਨ ਸਕਾਰ ਦੀ ਮਾਇਆ ਹਾਜ਼ਰ ਹੋਈ ਨਾਮ ਸ੍ਰੀ ਪਾਤਸ਼ਾਹ ਦੀ ਆਪ ਜਾਣਦੇ ਜਿਨ੍ਹਾਂ ਖਜ਼ਾਨੇ ਚੋਂ ਮਾਇਆ ਨਿਕਲੀ ਖਜ਼ਾਨੇ ਭਰਪੂਰ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਣ ਅੰਗ ਸੰਗ ਹੋ ਕੇ ਸਾਈ ਹੋਣਾ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਗੁਰਪਿਆਰੇ ਸਾਧ ਸੰਗਤ ਜੀਓ ਸਾਰੇ ਪਿਆਰ ਸਾਹਿਬ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਜੁੜ ਬੈਠ ਕੇ ਸੰਪੂਰਨ ਆਸਾਕੀ ਵਾਰ ਦੇ ਸ਼ਬਦ ਕੀਰਤਨ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਮਸਕੀਨ ਅਤੇ ਸਾਥੀਆਂ ਪਾਸੋਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਸੋ ਸਭ ਤੋਂ ਪਹਿਲਾਂ ਸੂਚਨਾ ਹੈ ਸਰਦਾਰ ਹਰਬੰਸ ਸਿੰਘ ਜੀ ਕੋਹਲੀ ਕੇ ਵਨ ਵਾਲੇ ਜੋ ਕਿ ਮਾਤਾ ਸੁਰਜੀਤ ਕੌਰ ਜੀ ਦੇ ਘਰ ਵਾਲੇ ਹਰ ਰੋਜ਼ ਗੁਰਦੁਆਰਾ ਸਾਹਿਬ ਵਿਖੇ ਆਉਂਦੇ ਸਨ ਕੱਲ੍ਹ ਵੀ ਕਥਾ ਸੁਣ ਕੇ ਗਏ ਕਥਾ ਦੇ ਟਾਈਮ ਰੋਜ਼ ਆਉਂਦੇ ਸਨ ਅੱਜ ਅੰਮ੍ਰਿਤ ਵੇਲੇ ਅਚਾਨਕ 5:30 ਸਰਦਾਰ ਹਰਬੰਸ ਸਿੰਘ ਜੀ ਕੋਹਲੀ ਅਕਾਲ ਚਲਾਣਾ ਕਰ ਗਏ ਹਨ ਸੋ ਉਹਨਾਂ ਦੇ ਅੰਤਿਮ ਸੰਸਕਾਰ ਵਾਸਤੇ ਘਰੋਂ ਚੱਲਣ ਦਾ ਸਮਾਂ 12:00 ਪੰਜਾਬੀ ਬਾਗ ਸ਼ਮਸ਼ਾਨ ਪੁੱਜਣ ਦਾ ਸਮਾਂ 12:30 ਹੈ ਸੰਗਤ ਅਤੇ ਸੰਬੰਧੀ ਨੋਟ ਕਰਨ ਦੀ ਕਿਰਪਾਲਤਾ ਕਰਨੀ ਸਰਦਾਰ ਹਰਬੰਸ ਸਿੰਘ ਜੀ ਕੋਹਲੀ K1 ਵਾਲੇ ਜਿਨ੍ਹਾਂ ਦੇ ਬੇਟੇ ਹਰ ਐਤਵਾਰ ਨੂੰ ਸ਼ਬਦ ਕੀਰਤਨ ਕਰਦੇ ਹਨ ਦਲਜੀਤ ਸਿੰਘ ਕੋਹਲੀ ਸਰਬਜੀਤ ਸਿੰਘ ਕੋਹਲੀ ਅਤੇ ਮਾਤਾ ਸੁਰਜੀਤ ਕੌਰ ਕੋਹਲੀ ਜੋ ਹਰ ਰੋਜ਼ ਇਸਤਰੀ ਸਤਸੰਗ ਸਭਾ ਵਿੱਚ ਹਾਜ਼ਰੀਆਂ ਭਰਦੇ ਹਨ ਸੋ ਬੇਨਤੀ ਹੈ ਸਰਦਾਰ ਹਰਬੰਸ ਸਿੰਘ ਜੀ ਕੋਹਲੀ ਦੇ ਅੰਤਿਮ ਸੰਸਕਾਰ ਵਾਸਤੇ ਘਰੋਂ ਚੱਲਣ ਦਾ ਸਮਾਂ 12:00 ਹੈ ਅਤੇ ਪੰਜਾਬੀ ਬਾਗ ਪੁੱਜਣ ਦਾ ਸਮਾਂ 12:30 ਨੋਟ ਕਰਨ ਦੀ ਕਿਰਪਾਲਤਾ ਕਰਨੀ ਜੀ ਦੂਸਰੀ ਬੇਨਤੀ ਹੈ ਅੱਜ ਅਤੇ ਕੱਲ੍ਹ 7 ਅਤੇ 8 ਤਰੀਕ ਅੱਜ 10:30 ਤੋਂ ਲੈ ਕੇ ਤਕਰੀਬਨ 3:30 ਤੱਕ ਸਰਬ ਰੋਗਾਂ ਔਖਦ ਨਾਮ ਮਿਸ਼ਨ ਵੱਲੋਂ ਇਹ ਵਿਸ਼ੇਸ਼ ਸਮਾਗਮ ਕੈਂਪ ਦੇ ਰੂਪ ਵਿੱਚ ਹੋ ਰਿਹਾ ਹੈ ਜੋ ਕਿ ਜਿਸ ਵਿੱਚ ਸ਼ਬਦ ਕੀਰਤਨ ਵਾਹਿਗੁਰੂ ਸਿਮਰਨ
ਗੁਰਮਤ ਵਿਚਾਰਾਂ ਹੋਣਗੀਆਂ। ਸੋ ਬੇਨਤੀ ਹੈ ਸਾਰਿਆਂ ਨੇ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ। ਤੀਸਰੀ ਬੇਨਤੀ ਹੈ ਕਿ 8 ਤਰੀਕ ਸ਼ਾਮ ਦੇ ਦੀਵਾਨਾਂ ਵਿੱਚ 8:15 ਵਜੇ ਤੋਂ ਲੈ ਕੇ 9:15 ਵਜੇ ਤੱਕ ਕਥਾ ਭਾਈ ਬੰਤਾ ਸਿੰਘ ਜੀ, ਜੋ ਕਿ ਭਾਈ ਵਿਧੀ ਚੰਦ ਜੀ ਸੀਨਾ ਗੁਰੂ ਕਾ ਸੀਨਾ, ਭਾਈ ਵਿਧੀ ਚੰਦ ਜੀ ਦੀ ਸੰਪਰਦਾ ਵਿੱਚੋਂ ਬਾਬਾ ਬੰਤਾ ਸਿੰਘ ਜੀ ਜੋ ਅੱਜ ਕੱਲ੍ਹ ਬੰਗਲਾ ਸਾਹਿਬ ਕਥਾ ਕਰ ਰਹੇ ਹਨ, ਅੱਜ ਵੀ ਕਥਾ ਕੀਤੀ ਸੀ, ਉਹ 8 ਤਰੀਕ ਕੱਲ੍ਹ ਸ਼ਾਮ ਦੇ ਦੀਵਾਨਾਂ ਵਿੱਚ ਇੱਥੇ ਹਾਜ਼ਰੀ ਭਰਨਗੇ। ਸੋ ਬੇਨਤੀ ਹੈ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨੀਆਂ। ਆਓ ਬੜੇ ਪਿਆਰ ਸਤਿਕਾਰ ਸਹਿਤ ਭਾਈ ਸਾਹਿਬ ਜੀ ਪਾਸੋਂ ਗੁਰਮਤ ਵਿਚਾਰਾਂ ਤੋਂ ਅੱਗੇ ਅਰਦਾਸ ਇਸ ਲੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਸਰਵਣ ਕਰੀਏ। ਉਸ ਤੋਂ ਪਹਿਲਾਂ ਅੰਮ੍ਰਿਤ ਵੇਲੇ ਦਾ ਪਾਵਨ ਮੁੱਖ ਵਾਕ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀ। ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨ, ਤੁਮਰੀ ਮਹਿਮਾ ਭਰਨ ਨਾ ਸਕਾਂ, ਤੂੰ ਠਾਕੁਰ ਉੱਚ ਭਗਵਾਨ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸਵਾਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਂ ਨਾਹੀ ਜਿਸ ਪਹਿ ਕਰੋਂ ਬੇਨੰਤੀ, ਮੇਰਾ ਦੁੱਖ ਸੁੱਖ ਤੁਝੇ ਪਾਸ, ਸਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀ ਹੈ ਸਭਨਾ ਦਾ ਵੇਸਾ, ਸਤਨਾਮ ਵਾਹਿਗੁਰੂ ਸਾਹਿਬ ਜੀਓ, ਸੁਰਠ ਮਹਿਲਾ ਪੰਜਵਾਂ, ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ, ਹੱਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ, ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ, ਹੱਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ, ਸਾਚਾ ਸਾਹਿਬ ਸਦ ਮਿਹਰਬਾਨ, ਬੰਧ ਪਾਇਆ ਮੇਰੇ ਸਤਿਗੁਰ ਪੂਰਿਆ, ਹੋਈ ਸਰਬ ਕਲਿਆਣ, ਰਹਾਉ ਜੀਓ ਪਾਏ ਪਿੰਡ ਜਿਨ ਸਾਜਿਆ,
ਦਿੱਤਾ ਪੈਨਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।